करता जी स्टार्ट बड़ी पावर होया सारा पत्त के दोबारा पावर करना जी। हाइड्रोलिक पंप भी हैवी लगूगा इसका, हाइड्रोलिक सारी का काम करना हैवी हाइड्रोलिक पावर करनी कोई जरूरी जी। और भाइयों को दजा नहीं सारा दोबारा पत्त के पावर करना। टैंकी बारे भी दिखाइए, देखो टैंकी लगी। लो जी 900 मैसी 900 लाउन लगे जी। आप कई काम ने जी ये हाइड्रोलिक लिफ्ट का काम, पावर स्टीयरिंग का काम, ब्रेक वगैरह का काम और 3-4 काम ने जी। पता कर रहे था जमा दूजू दौड़ आया, चल आ गया ट्रैक्टर की कंडीशन वेखो जी तुम अजे तो फुल मॉडिफाई होना है। वो ब्रेक लगे हुई इधरलियां की लगता है वर्कशॉप से। दी फुल रिपेयर होनी है जी। हाइड्रोलिक लिफ्ट आई नड़ दी ब्लॉग किन्ने पा रहे हैं।
जी 3630 न्यू हॉलैंड तैयार हो गया जी। डबल सिलेंडर ला के पावर स्टीयरिंग किया जी आप। कटाई चेक करो जी दोनों साइड पूरा जिवें तुसीं देखोगे स्लो दे विच पूरा समूथली कटाई करता है, कोई जोर नहीं लगता। जमा स्लो ट्रैक्टर चल रहा, जमा समूथ कटाई कर रहा। डबल सिलेंडर लग्या, पाइपलाइन की फिटिंग बाकी तुहानूं अंदरों दिखा देने जी। टैंकी वगैरह की फिटिंग बिल्कुल जैनुन जिवें ट्रैक्टर ओरिजिनल आता जी उस तरह की फिटिंग हो गई है तैयार पूरा। डबल सिलेंडर है जी, हैवी सिलेंडर लाया खुद आप आपदे सैंपल करते हैं। स्टेयरिंग नीचों तो उपर स्टेयरिंग तक की फिटिंग चेक करो जी, बिल्कुल ऐ कोई जजमेंट नहीं आ रहा भी आप ट्रैक्टर पावर होया। दूसरी साइड हरगोबिंद लिफ्ट पंप जैतो नाल दी नाल 65 का काम चली जाता जी। पावर का फिटिंग हो गई है काफ़ी, ਇਹਦਾ ਕੰਮ थोड़ा ज़्यादा है। जिमें जिमें अगली वीडियो ਤੁਹਾਨੂੰ ਦਿਖਾਵਾਂਗੇ ਇਹਦੇ ਮਗਰਾੜ वगैरह की रिपेयर है, पेंट होना है, ट्रैक्टर थल्लों बाडी तो भी पेंट होना है, तो सारा ये मगराड़ बाडी पेंट होनी है, पावर स्टीयरिंग होना, 3-4 काम है। ਉਹਦੇ ਨਾਲ ਜਿਹੜੇ ਕੰਮ ਹੋਰ ਹਾਈਡ੍ਰੋਲਿਕ ਤੇ ਜਾਰੀ ਹੈ ਜੀ। ਇਸ ਤੋਂ ਬਾਅਦ ਹੀ ਇੱਕ ਹੋਰ ਨਿਊ ਹਾਲੈਂਡ ਹੈ ਜੀ, ਤੇ ਇਹਦੇ ਹਿੱਸੇ ਦਾ ਕੰਮ ਵੀ ਜਾਰੀ ਹੈ ਜੀ। ਸਪੈਂਡਲਾਂ ਦੇ ਬੁਸ਼ਾਂ ਵਗੈਰਾ ਦਾ ਕੰਮ ਹੋਣਾ ਹੈ, ਪਾਵਰ ਸਟੀਅਰਿੰਗ ਹੋਣਾ ਜੀ। ਇਹ ਬਾਕੀ ਖੋਲੀ ਜਾਂਦੇ ਜੀ ਹਜੇ ਹੌਲੀ ਹੌਲੀ ਜਿਵੇਂ ਅਗਲੀ ਤਿਆਰੀ ਹੋਈ ਜਾਊਗਾ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕੋਲ ਇਹਦੀ ਡਿਟੇਲ ਵੀ ਦਿਖਾਵਾਂਗੇ। ਇਹ ਸਿੰਗਲ ਜੈਕ 'ਚ ਪਾਵਰ ਕਰਨਾ ਜੀ, ਤੇ ਜਾਰੀ ਨੇ ਜੀ ਕੰਮ। ਅਗਲੀ ਵੀਡੀਓ 100% ਬਾਕੀ ਹੈ ਜੇ ਵੀਡੀਓ ਦੇ ਵਿੱਚ ਤੁਹਾਨੂੰ ਹੌਲੀ ਹੌਲੀ 65 ਦੀ ਇੱਕ ਬਣਾਵਾਂਗੇ ਆਪਦੀ, ਤੇ ਬਾਕੀ ਮੈਸੀ ਵਗੈਰਾ ਦਾ ਕੰਮ ਜਾਰੀ ਹੈ। ਨਿਊ ਹਾਲੈਂਡ ਹਰਗੋਬਿੰਦ ਲਿਫਟ ਪੰਪ ਪਾਵਰ ਸਟੀਅਰਿੰਗ ਰਿਪੇਅਰ ਵਰਕਸ ਜੈਤੋ। ਐਡਰੈਸ ਹੈ ਜੀ ਜੈਤੋ ਸ਼ਹਿਰ, ਜ਼ਿਲ੍ਹਾ ਫਰੀਦਕੋਟ, ਪੰਜਾਬ। ਤੇ ਬਾਕੀ ਹੁਣ ਤੁਹਾਡੀ ਕਰਾਉਂਦੇ ਜੀ ਬਾਈ ਜੀ ਨਾਲ ਗੱਲਬਾਤ, ਕਿਵੇਂ ਲੱਗਿਆ ਉਹਨਾਂ ਨੂੰ। ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ। ਬਾਈਆਂ ਦਾ ਆਪਾਂ ਅੱਜ ਟਰੈਕਟਰ ਤਿਆਰ ਕਰਤਾ ਜੀ ਨਿਊ ਹਾਲੈਂਡ 3630 ਤੁਸੀਂ ਵੇਖਿਆ ਵੀਡੀਓ ਦੇ ਵਿੱਚ ਡਬਲ ਸਿਲੰਡਰ ਲਾਇਆ ਜੀ। ਤੇ ਬਾਈ ਜੀ ਦਾ ਬਾਕੀ ਸਾਰੇ ਕੰਮ ਹੋ ਚੁੱਕੇ ਨੇ ਤੇ ਅੱਜ ਲੈ ਕੇ ਚੱਲੇ ਨੇ। ਤੇ ਬਾਈ ਜੀ ਪਹਿਲਾਂ ਆਪਣੇ ਦਰਸ਼ਕਾਂ ਨੂੰ ਆਪਣਾ ਤੁਸੀਂ ਉਹਦਾ ਨਾਮ ਤੇ ਪਿੰਡ ਬਾਰੇ ਦੱਸੋ ਜੀ, ਕਿਹੜਾ ਪਿੰਡ ਹੈ ਤੇ ਨਾਮ ਦੱਸੋ ਜੀ। ਪਿੰਡ ਦੌੜੀ ਖਾਨਾ ਫਤਿਹਗੜ੍ਹ ਜੀ। ਨਾਮ ਰਿਸ਼ਪਾਲ ਸਿੰਘ ਸਾਨਾ ਜੀ। ਰਿਸ਼ਪਾਲ ਸਿੰਘ ਹੈ ਜੀ, ਪਿੰਡ ਦੌੜੀ ਖਾਨਾ ਪਿੰਡ ਤੇ ਆਪਣੇ ਕੋਲ ਅੱਗੇ ਵੀ ਕਾਫੀ ਟਰੈਕਟਰ ਹੋ ਗਏ ਆ, ਨਿਊਲੈਂਡ ਵੀ ਹੋ ਗਏ ਨੇ। ਤੇ ਬਾਈਆਂ ਦਾ ਆਪਾਂ ਟਰੈਕਟਰ ਤਿਆਰ ਕਰਤਾ, ਬਾਕੀ ਜੋ ਸਾਰੇ ਦੂਜੇ ਦੇ ਕੰਮ ਬਾਈਆਂ ਨੇ ਕੰਪਲੀਟ ਕਰ ਲਿਆ ਤੇ ਪਿੰਡ ਲੈ ਕੇ ਚੱਲੇ ਨੇ। ਕਿਵੇਂ ਲੱਗਿਆ ਬਾਈ ਜੀ ਚਲਾ ਕੇ ਪਾਵਰ ਸਟੀਅਰਿੰਗ? ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਕੋਈ ਫਿਟਿੰਗ ਦੇ ਕਿਸੇ ਪਾਸੋਂ ਕਮੀ ਤਾਂ ਨਹੀਂ ਰਹੀ? ਨਾ। ਤੇ ਇਹਦੇ ਵਿੱਚ ਤੁਸੀਂ ਚਲਾ ਜਰੂਰ ਕੇ ਵੇਖਿਆ ਹੁੰਦਾ ਕਿ ਟਾਇਰ ਪਵਾ ਕੇ ਲਿਆਏ ਨੇ ਨਵੇਂ, ਜਿਵੇਂ ਤੁਸੀਂ ਵੀ ਦੇਖਿਆ ਨਵੇਂ ਤੋੜ ਫੇਰ ਕੇ ਲਿਆਂਦਾ ਸੜਕ ਤੇ। ਕੋਈ ਤੈਨੂੰ ਖਿੱਚਦਾ ਖੁੱਚਦਾ ਤਾਂ ਲੱਗਾ, ਜਾਂ ਕਿਸੇ ਪਾਸੋਂ ਭਾਰਾ ਤਾਂ ਨਹੀਂ ਲੱਗਾ, ਜਾਂ ਵੀ ਕੋਈ ਕਮੀ ਪੇਸ਼ੀ ਕੋਈ ਵੀ? ਨਾ ਜੀ ਓਕੇ। ਹਾਂਜੀ, ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਵੀ ਕੰਮ ਕਿੱਦਾਂ ਲੱਗ ਰਿਹਾ, ਤੇ ਕੋਈ ਵੀ ਹੋਰ ਐਡਵਾਈਸ ਦੇਣੀ ਹੋਈ ਤਾਂ ਵੀ। ਤੇ ਵੀਡੀਓ ਚੱਲ ਰਹੇ ਕੰਟੈਕਟ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਆਪਦੀ ਜਾਣਕਾਰੀ ਹਾਸਲ ਕਰ ਸਕਦੇ ਹੋ, ਕੋਈ ਵੀ ਟਰੈਕਟਰ ਪਾਵਰ ਕਰਾਉਣਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।